हाँ जी दोस्तों, सत श्री अकाल। अज थोड़ी कचहरी विच एक नवा घर लैके फिर हाजिर होए हां। घर नहीं कह सकते, एक महल ही कह सकते हैं। बिल्कुल लग भी महल ही रहा। हाँ जी, और पहला सीगा बाहर का दृश्य देखो, और फिर चलते हैं इस घर के अंदर। और ज्यों ही घर दे आपां अंदर एंट्री करते हैं तो एक अलग ही फीलिंग आती है। बिल्कुल बिल्कुल देखने लगे, देखो पार्क कितना सोहना बनया हुआ है। हाँ जी, बहुत और सोहना एरिया लग रहा है। बापू जी के कहने मुताबिक वो कहते मैं 3-4 लाख रुपया इसे पार्क से लोन से लाया हुआ। ओके लग भी रहा भी पार्क हाँ उन्होंने पूरी रीज दे नाल बनाया लगता। हाँ जी, और उन्होंने ना अपना चंगी खाद चंगी रूड़ी पा के इस जगह हाँ के जी, उत्ते फिर ये पार्क का शुरुआत की। अपन ऑर्गेनिक पार्क कह सकते हैं। हाँ, और जो सामने आप देख रहे हैं ना, आप देखेंगे भी ये नौकरा वास्ते बापू जी ने एक घर बनाया। अच्छा मतलब सर्विस जेड़े होंगे क्वार्टर हाँ जी, उन्होंने नौकरा आते रहने लिए। रहन दे ले। ओके और ये भी बहुत वधिया बनाया कि चल के आप देखेंगे। उस तो ओके पहला देखते हैं ये जो बापू जी का महल बनया हुआ। और जे आप इस घर की गल करिए तो यह जो छता किया हो 22 मरलिया के किया हो। ठीक है जी। और देखो आसे पासे जगह भी इन्नी छड़ी हुई है कि चाहे असी ट्रैक्टर ट्राली घुमा के कोठी के उत्तों की दूसरे पासे शैड बनाया है उत्थे ला सकते हैं। ठीक है जी। और बापू जी की गड्डी जाती भी आई है, उपर दी जाती है घूम के और हाँ शैड जी के थले लगती है। ठीक है, ये दोबारा देखो। और हवा दोस्तों दी क्रॉसिंग लई बहुत वधिया। हाँ, और फ्रेश हवा अगे चल के आंदी। आप देखांगे भी घर दे विच लाइट जगाउण दी लोड़ नहीं पैंदी। ठीक है जी। और दोस्तों एक थोनू बेनती है कि जेकर साडे चैनल नू हजे तक सबसक्राइब नहीं किया तां प्लीज़ सबसक्राइब जरूर कर लियो। तो आज कराने बापू जी के भी दर्शन तुहानू जिन्हां ने इस घर नू बनाया। हर एक बंदे दी एक रीझ हुंदी है अमन भी बिल्कुल जी। एक मैं वधिया घर बनावा, है ना। हाँ जी हाँ जी। और अपनी गुंजाइश के मुताबिक हर कोई घर जो वधिया बनाउंदा। बिल्कुल जी बिल्कुल। ये बापू जी बिल्कुल जी। एंट्रेंस ਵਿੱਚ ਕਿੰਨਾ ਵਧੀਆ ਓਪਨ ਏਰੀਆ ਹੈ। अंदर वड़ते सारे पैलेस वाली फीलिंग पैलेस आती है आ रही है। बिल्कुल जी और वाकई एक छोटा ब्याह भी बड़े आराम नाल इस घर दे विच कर सकते हैं आप। बिल्कुल जी बिल्कुल। गैदरिंग ਲਈ ਬਹੁਤ ਵਧੀਆ। हाँ, ਫੈਮਿਲੀ ਫੰਕਸ਼ਨ ਛੋਟਾ ਜਿਹਾ ਆਰਾਮ ਨਾਲ ਹੋ ਇਹ ਸਕਦਾ। ਪੌੜੀਆਂ ਜਾਂਦੀਆਂ ਉੱਪਰ। ਠੀਕ ਹੈ ਜੀ। और आज ਲੈ ਕੇ ਚੱਲਦੇ ਹਾਂ ਪਹਿਲਾਂ ਆਪਾਂ ਡਰਾਇੰਗ ਰੂਮ ਦੇ ਵਿੱਚ। ਇਹ ਸਾਹਮਣੇ ਖੜ ਕੇ ਆਪਾਂ ਲੌਬੀ ਦੇਖ ਰਹੇ ਹਾਂ। ਹਾਂਜੀ। और कंधा ते भी आम ना 4-5 फुट तक ही टाइल्स वगैरह लगी होंगी है। बापू जी ने छत तक ला दी। ठीक है। वैसे घर के कितने भी कोई सलाब नहीं है। ठीक है। पर वुडन के सोहना लगे, है ना। बिल्कुल बिल्कुल। हाईलाइट करने वास्ते। हाँ जी हाँ जी। और यह है ड्राइंग रूम। ड्राइंग रूम भी अमन 16x16 का किया बनया हुआ। ओके। और चंगी गैदरिंग भी साढ़े मेहमान आ जिहड़े साढ़े फ्रेंड बैठ सकते और नाल ही इहदे नाल जिहड़ा वाश बेसिन भी अटैच है। ठीक है जी। और बहुत सोहना ते खुला जिहड़ा ड्राइंग रूम बनया होया। क्रॉसिंग ले भी सारा वधिया। लाइट वास्ते भी आ रही है, सनलाइट आ रही है अंदर। हाँ, और जो जो भी लाइट आ रही है ना। हाँ जी। ज्यादातर नेचुरली नेचुरल है सारा। हाँ हाँ जी देख रहे हैं। और कलर भी जिहड़े मतलब कीता ना, एक हुंदे भड़कीले जिहे कलर जिहड़े अखां नूं चुभदे रहिंदे आ। बिल्कुल जी। पर कुछ कलर ऐसे हुंदे आ बेडरूम और नाल ही इन्होंने गुरुद्वारा साहब बनाया हुआ महाराज जी का प्रकाश। अच्छा है जी। इस घर के और पूरी फैमिली जी गुरु घर के नाल जुड़ी हुई है। ठीक है जी। अच्छा जी। बाबा जी का अलग कमरा बनाया। हाँ जी। ये देखो पाठ कौन बापू जी आप कर दे। हाँ, बापू जी कीर्तन भी सिखाते हैं बच्चों फ्री दे विच। ठीक है जी। ते पाठ भी और परिवार भी सारा गुरु घर के नाल जुड़िया हुआ। ठीक है जी। बाकी गुरु ही कृपा करता है उन्होंने इस तरह के महल। बिल्कुल जी बिल्कुल बिल्कुल। हाँ जी, परमात्मा की कृपा नाल देखो कितना सोहना घर बनाया उन्होंने। कितना बड़ा घर है। बिल्कुल, ओदी कृपा दे नाल ही जिहड़े एडे आशियाने बनते हैं। बिल्कुल जी। और ये लॉबी है, एक बार फिर तो आप दर्शकों को जो लॉबी दिखाने कि इतों दूर तक आप देखिए, है ना।
और जिन्ना भी मैं कहना भी वीर भरा ने जे नहीं भी गुंजाइश हैगी लैण दी तां एक वारी बापू जी दा घर जिहड़ा वेखना जरूर चाहीदा, जरूर वेखना चाहीदा, और साडे सुपने भी वड्डे हो जांदे, सुपने वड्डे हो जांदे, बिल्कुल जी बिल्कुल। हां जी आ देखो जी किचन देखो किन्नी वड्डी है, विच नाल ही किचन जिहड़ी आ ओह 21x13 दी किचन है। अच्छा जी एक आप कह दिए भी छोटी जी रिसेप्शन पार्टी ब्याह भी जो करना हो मतलब पैसे की लोड़ बिल्कुल जी बिल्कुल। हाँ जी इन्हें किचन ही किटी ऑलरेडी किचन बनी हुई है जी। हाँ और इस घर की जो डिमांड आ बापू जी ने पूछा मैं भी की डिमांड रख हाँ जी एक जेड़ा घर बनया हुआ है रजिस्टर कलोनी दे विच बनया हुआ है ठीक है जी। बापू जी दस जी कहते भी जी जगह मेरी एक करोड़ की तो मैं जगह ही है ठीक है जी बापू जी कहते कोई गल नी जे किसी ने लेना है आसे पासे भी जगह का रेट पता कर ले जिन्ना मैं बनाया है रेट पता कर ले मेनु दस दे जिन्हें बनाया हूं वैसे कले कले पैसे का पता नहीं लग्या पर फिर भी जो लैण आने भी आपका हिसाब किताब लाया हूं विचार करके सौदा का मतलब दो करोड़ लग्या दिखता भी है ਮੰਗਿਆ ਤਾਂ ਕਹਿੰਦੇ ਵੀ ਕੁਛ ਮਿਲਦਾ ਬਿਲਕੁਲ ਜੀ ਬਿਲਕੁਲ ਹਾਂਜੀ ਇਹ ਮਿਲਦਾ ਔਰ ਇਹ ਬੈਡਰੂਮ ਦੀ ਗੱਲ ਕਰੀਏ ਤਾਂ ਇਸ ਘਰ ਦੇ ਵਿੱਚ ਜਿਹੜਾ ਆਪਾਂ ਦੇਖ ਰਹੇ ਹਾਂ ਇਸ ਟਾਈਮ ਜਿਹੜਾ ਸਟਾਕ ਕੀਤਾ ਹੋਇਆ 22 ਮਰਲਿਆਂ ਦੇ ਵਿੱਚ ਇਹਦੇ ਚ 3 ਬੈਡਰੂਮ ਬਣੇ ਹੋਏ ਆ ਅੱਛਾ ਜੀ एक बेडरूम है और देखो इस कमरे दी ना लाइट नहीं जग रही हाँ जी नेचुरली जो प्रकाश जिहड़ा आ रहा बाहर तो ना लाइट आ रही है हाँ जी और दिने वाकई अपन जिवें बाहर तो भी देखा कि हाँ जी लाइट जगाउण दी लोड़ नहीं लोड़ बिल्कुल जी बिल्कुल हाँ जी और ये दीवार है जिहड़ी पूरी शीशे दे नाल कवर कीती है ठीक है जी घर बनाया तो रीज नाल हैगा ही और हर एक जिहड़ी अंदर चीज जो बनाई है ओहदे ते भी बापू ने लगभग पूरी रीज लाई है बिलकुल जी किसी तरह की कमी ना आए हर एक बेडरूम दे नाल जिहड़ा वाशरूम अटैच है बिलकुल जी बिलकुल ना कबड़ अलमारी वगैरह बनी हुई है ये दूसरा बेडरूम है ठीक है और जे घर एडा खुला तो बेडरूम तो आप छोटे कह नहीं सकते हाँ जी देखो बेडरूम देखो चार सपेरे पर्दे भी मतलब पूरी मैचिंग करके स्टोर दिता हुआ चंगे परिवार बापू जी बिलोंग करते हैं और आप भी बापू जी दुबई तो आए अच्छा भी बापू जी आप दी वर्कशॉप सी सो दर्शको जेकर तुहानूं ये कोठी चंगी लगे तो इनू जरूर लाइक शेयर कमेंट तुसी जरूर करो सो नाल नाल जिहड़े नवें सज्जन आए आ वो सबसक्राइब जरूर करो ता कि इस तरह दियां वीडियो तुहानूं घर बैठे ही तुहानूं घर विखाउंदे रहा करांगे बिल्कुल जी बिल्कुल और आजो चलदे आ अगे देखदे आ इस घर नूं ये बनया हुआ स्टोर ठीक है जी कपबोर्ड बने हुए हाँ जी
ਇਹ ਪੂਰੀ ਜਗ੍ਹਾ ਦੀ ਗੱਲ ਕਰੀਏ ਤਾਂ ਤਿੰਨ ਕਨਾਲਾਂ ਦੇ ਵਿੱਚ ਹਾਂਜੀ ਮਤਲਬ ਇਹ ਪੂਰਾ ਘਰ ਬਣਿਆ ਹੋਇਆ ਲਗਭਗ ਤਿੰਨ ਕਨਾਲਾਂ ਦੇ ਵਿੱਚ ਤਿੰਨ ਕਨਾਲਾਂ ਵਿੱਚ ਠੀਕ ਹੈ ਜੀ ਔਰ ਹਰ ਇੱਕ ਚੀਜ਼ ਜਿਹੜੀ ਹੈ ਬਾਪੂ ਜੀ ਨੇ ਕੋਸ਼ਿਸ਼ ਕੀਤੀ ਆ ਹਾਂਜੀ ਕਿਸ ਚੀਜ਼ ਦੀ ਕਮੀ ਰਹਿਣ ਨਹੀਂ ਦਿੱਤੀ ਉਹਨਾਂ ਨੇ ਔਰ ਇੱਕ ਗੱਲ ਹੋਰ ਹੈ ਕਿ ਅਗਲਾ ਸੋਚਦਾ ਹੈ ਕਿ ਵੇਚਦੇ ਕਿਉਂ ਆ ਫਿਰ ਬਿਲਕੁਲ ਜੀ ਹਾਂਜੀ ਹੈ ਨਾ ਜਿਵੇਂ ਬੱਚੇ ਆ ਬੱਚੇ ਆਪੋ ਆਪਣੇ ਕੰਮਾਂ ਤੇ ਸੈੱਟ ਆ ਬੇਟਾ ਵੀ ਬਾਹਰ ਚਲਾ ਗਿਆ ਹੈ ਨਾ ਹਾਂਜੀ ਹਾਂਜੀ ਉਹਨਾਂ ਦੇ ਜਿਹੜੀ ਬਾਪੂ ਜੀ ਦੀ ਨੂੰਹ ਵੀ ਬਾਹਰ ਆ ਪੋਤਾ ਵੀ ਬਾਹਰ ਆ ਹਾਂਜੀ ਤਾਂ ਇਸ ਘਰ ਵਿੱਚ ਬੇਬੇ ਬਾਪੂ ਜੀ ਇਕੱਲੇ ਆ ਤਾਂ ਇੱਕ ਸਫਾਈ ਦੀ ਬੜੀ ਦਿੱਕਤ ਆਉਂਦੀ ਆ ਬਿਲਕੁਲ ਤਾਂ ਇੱਕ ਜਿੱਥੇ ਮਤਲਬ ਘਰ ਦੇ ਵਿੱਚ ਜਿਨ੍ਹਾਂ ਵਾਸਤੇ ਬਣਾਇਆ ਹੁੰਦਾ ਆਸ਼ੀਆਨਾ ਹੈ ਨਾ ਚਲੋ ਇੱਕ ਆਪ ਸਾਡੀ ਮਜਬੂਰੀ ਆ ਵੀ ਬੱਚੇ ਬਾਹਰ ਭੇਜਣਾ ਵੀ ਬਿਲਕੁਲ ਬਿਲਕੁਲ ਤਾਂ ਫਿਰ ਉਹ ਕਹਿੰਦੇ ਕਹਿੰਦੇ ਵੀ ਐਡਾ ਵੱਡਾ ਘਰ ਫਿਰ ਅਸੀਂ ਇਕੱਲੇ ਨਹੀਂ ਰਹਿ ਸਕਦੇ ਇਸ ਕਰਕੇ ਜੋਗਾ ਨਹੀਂ ਰਹਿ ਲੱਗਦਾ ਜੀ ਐਡਾ ਵੱਡੇ ਘਰ ਦੇ ਵਿੱਚ ਬਾਪੂ ਜੀ ਜੋ ਵੀ ਲੋੜਵੰਦ ਇਨਸਾਨ ਆ ਉਹਨਾਂ ਦੀ ਮਦਦ ਵਾਸਤੇ ਉਹਨਾਂ ਨੇ ਈ ਰਿਕਸ਼ਾ ਲਿਆ ਸੀ ਕਿਉਂਕਿ ਬਹੁਤੇ ਜਿਹੜੇ ਆਪਣੇ ਗਰੀਬ ਨੇ ਉਹ ਕਹਿੰਦੇ ਸੀ ਸਾਨੂੰ ਮਤਲਬ 300 ਰੁਪਿਆ ਕਿਰਾਇਆ ਨੀ ਭਰ ਸਕਦੇ ਜਿਵੇਂ ਆਪਣੇ ਮੋਗੇ ਸ਼ਹਿਰ ਦੇ ਵਿੱਚ 300 ਰੁਪਿਆ ਚੱਲਦਾ ਹੈ ਨਾ ਬਿਲਕੁਲ ਜੀ ਤਾਂ ਬਾਪੂ ਜੀ ਨੇ ਉਹਨਾਂ ਨੂੰ 200 ਰੁਪਿਆ ਤੇ ਹੀ ਲੈ ਕੇ ਦਿੱਤਾ ਯਾਨੀ ਕਿ ਮੈਂ ਇੱਕ ਕਹਿਣ ਦਾ ਮਤਲਬ ਵੀ ਉਹਨਾਂ ਨਾਲ ਜੁੜੇ ਰਹਿਣ ਲਈ ਉਹਨਾਂ ਦੀ ਮਦਦ ਵਾਸਤੇ ਹੈ ਨਾ ਬਿਲਕੁਲ ਜੀ ਤਾਂ ਮਤਲਬ ਤਾਂ ਕਰਕੇ ਅੱਜ ਕੱਲ੍ਹ ਦੇ ਜ਼ਮਾਨੇ ਦੀ ਮਦਦ ਵੀ ਕੋਈ ਕੋਈ ਕਰ ਸਕਦਾ ਜੀ 10-12 ਈ ਰਿਕਸ਼ੇ ਬਾਪੂ ਜੀ ਨੇ ਲੈ ਕੇ ਬਿਲਕੁਲ ਉਹਨਾਂ ਨੂੰ ਦਿੱਤੇ ਸੀਗੇ ਅੱਛਾ ਜੀ ਔਰ ਉਹ ਹੁਣ ਉਹ ਵੀ ਬਾਪੂ ਜੀ ਸੇਲ ਕਰ ਰਹੇ ਆ ਅੱਛਾ ਜੀ ਉਹ ਵੀ ਸੇਲ ਕਰ ਰਹੇ ਆ ਹਾਂ ਔਰ ਦੁਬਈ ਵੀ ਬਾਪੂ ਜੀ ਨੇ ਕਾਫੀ ਬੱਚਿਆਂ ਨੂੰ ਲਿਜਾ ਕੇ ਸੈੱਟ ਕੀਤਾ ਉੱਥੇ ਵੀ ਕਾਫੀ ਮਦਦ ਕੀਤੀ ਠੀਕ ਹੈ ਜੀ ਔਰ ਇਹ ਆਪਾਂ ਜਿਵੇਂ ਗੱਲ ਕਰਦੇ ਸੀਗੇ ਇਸ ਘਰ ਦੇ ਵਿੱਚ 3 ਜਿਹੜੇ ਆ ਬੈਡਰੂਮ ਬਣੇ ਹੋਏ ਆ ਹਾਂਜੀ ਔਰ ਲੋਬੀ ਡਰਾਇੰਗ ਰੂਮ ਰਸੋਈ ਹੈਨਾ ਹਾਂਜੀ ਹਾਂਜੀ ਤਾਂ ਇਹ ਆਪਾਂ ਦੁਬਾਰਾ ਦਰਸ਼ਕਾਂ ਨੂੰ ਦਿਖਾ ਦਈਏ ਤੇ ਹੁਣ ਆਪਾਂ ਲੈ ਕੇ ਚੱਲਦੇ ਆ ਜਿਹੜੇ ਅਲੱਗ ਤੋਂ ਨੌਕਰਾਂ ਵਾਸਤੇ ਬਾਪੂ ਜੀ ਨੇ ਹੈਨਾ ਰੂਮ ਬਣਾਏ ਆ ਬਾਹਰਲੇ ਵਿਊ ਕਿੰਨਾ ਸੋਹਣਾ ਲੱਗ ਰਿਹਾ ਹੈ ਹਾਂ ਅੱਖਾਂ ਨੂੰ ਬੜੀ ਸ਼ਾਂਤੀ ਮਿਲਦੀ ਆ ਬਿਲਕੁਲ ਬਿਲਕੁਲ ਜੀ ਹਾਂਜੀ ਜਿਵੇਂ ਗ੍ਰੀਨਰੀ ਹੈ ਨਾ ਹਾਂਜੀ ਅੰਦਰ ਵੜਦੇ ਜਾਂ ਬਾਹਰ ਨਿਕਲਦੇ ਬਿਲਕੁਲ ਜੀ ਬਿਲਕੁਲ ਲੱਗਦੀ ਹੈ ਤਾਂ ਔਰ ਇਹ ਉਹ ਜਿਹੜੇ ਆਪਾਂ ਸ਼ੁਰੂ ਤੋਂ ਗੱਲ ਕੀਤੀ ਸੀਗੀ ਹੈ ਨਾ ਹਾਂਜੀ ਹਾਂਜੀ ਜੋ ਆਪਣੇ ਬਾਪੂ ਜੀ ਨੇ ਹਾਂਜੀ ਉਹਨਾਂ ਵਾਸਤੇ ਜੋ ਰੂਮ ਬਣਾਏ ਸੀ ਠੀਕ ਹੈ ਜੀ ਔਰ ਇਹ ਲੈਟਰਿੰਗ ਬਾਥਰੂਮ ਆ ਹਾਂਜੀ ਹਾਂਜੀ ਔਰ ਨਾਲ ਜਿਹੜੇ ਜਿਹੜੇ ਰੂਮ ਵੀ ਬਣਾਏ ਆ ਨਾ ਸਾਹਮਣ ਉਹ ਛੋਟੇ ਨਹੀਂ ਬਣਾਏ ਅੱਛਾ ਜੀ ਯਾਨੀ ਕਿ 12x14 ਦਾ ਰੂਮ ਬਣਾਇਆ ਨਾਲ ਰਸੋਈ ਅਟੈਚ ਆ ਹਾਂਜੀ ਹਾਂਜੀ ਹੈਨਾ ਤੇ ਮਤਲਬ ਬਹੁਤ ਸੋਹਣੇ ਤੇ ਖੁੱਲੇ ਯਾਨੀ ਕਿ ਉਹਨਾਂ ਵਾਸਤੇ ਵੀ ਰੂਮ ਬਣਾਏ ਬਿਲਕੁਲ ਜੀ ਬਿਲਕੁਲ ਇਹ ਕਿਚਨ ਬਣਿਆ ਹੋਇਆ ਨਾਲ ਅਟੈਚ ਠੀਕ ਹੈ ਤਾਂ ਕਿ ਉਹ ਵੀ ਰਹਿਣ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਹਾਂਜੀ ਹਾਂਜੀ ਬਿਲਕੁਲ ਉਹਨਾਂ ਨੂੰ ਵੀ ਆਪਣਾ ਪਾਣੀ ਮਹਿਸੂਸ ਹੋਵੇ ਹਾਂਜੀ ਹਾਂਜੀ ਔਰ ਇਹ ਬਾਪੂ ਜੀ ਦੇ ਪੋਤੇ ਦੇ ਖੜਾਉਣੇ ਪਏ ਆ ਅੱਛਾ ਜੀ ਹੁਣ ਤਾਂ ਉਹ ਕੈਨੇਡਾ ਚਲਾ ਗਿਆ ਆਪਣਾ ਵਾਕਈ ਜਦੋਂ ਇਸ ਤਰ੍ਹਾਂ ਘਰ ਭਰਿਆ ਭਰਿਆ ਹੁੰਦਾ ਹਨਾ ਬੇਟੀਆਂ ਵਹੀਆਂ ਜਾਣ ਬੇਟੇ ਬਾਹਰ ਚਲੇ ਜਾਣ ਤਾਂ ਘਰ ਦਾ ਇੱਕ ਟਾਈਮ ਬਿਲਕੁਲ ਹੀ ਸੁੰਨਾ ਸੁੰਨਾ ਹੋ ਜਾਂਦਾ ਬਿਲਕੁਲ ਜੀ ਹਾਂਜੀ ਇਹ ਦੂਸਰਾ ਕਮਰਾ ਇਹ 2 ਕਮਰੇ ਇਹਨਾਂ ਨੇ ਜਿਹੜੇ ਬਣਾਏ ਸੀਗੇ ਅੱਛਾ ਜੀ ਬਾਕੀ ਜਿਨ੍ਹਾਂ ਨੂੰ ਆਟੋ ਵਗੈਰਾ ਪਾ ਕੇ ਦਿੱਤੇ ਉਹਨਾਂ ਦੇ ਰਹਿਣ ਲਈ ਨਹੀਂ ਨਹੀਂ ਉਹਨਾਂ ਦੇ ਨਹੀਂ ਘਰ ਦੀ ਜੋ ਜਿਹੜੇ ਸਾਫ਼ਵੇ ਕਰਦੇ ਸਰਵੈਂਟ ਦੇ ਨੌਕਰ ਨੇ ਘਰ ਦੇ ਨੌਕਰ ਸੀ ਉਹਨਾਂ ਨੂੰ ਰਹਿਣ ਲਈ ਠੀਕ ਹੈ ਜੀ ਰਹਿਣ ਲਈ ਅਲੱਗ ਬਣਾਈ ਉਹਨਾਂ ਵਾਸਤੇ ਬਹੁਤ ਸੋਹਣਾ ਸੋਚਿਆ ਇਹਨਾਂ ਨੇ ਪੂਰਾ ਪੋਰਸ਼ਨ ਬਣਾ ਕੇ ਦਿੱਤਾ ਹੋਇਆ ਪੂਰਾ ਪੋਰਸ਼ਨ ਬਣਾ ਕੇ ਦਿੱਤਾ ਸੀ ਉਹਨਾਂ ਵਾਸਤੇ ਸਿਰਫ ਇਹਨਾਂ ਨੇ ਇੱਕ ਬਿਜਲੀ ਦਾ ਬਿੱਲ ਹੀ ਭਰਨਾ ਸੀ ਬਾਕੀ ਰਹਿਣਾ ਸਹਿਣਾ ਖਾਣ ਪੀਣ ਬਾਪੂ ਜੀ ਕਰਨੀ ਹੋਈ ਸੀ ਠੀਕ ਹੈ ਜੀ ਔਰ ਇਸ ਘਰ ਦੀ ਜੋ ਡਿਮਾਂਡ ਆ ਬਾਪੂ ਜੀ 2 ਕਰੋੜ ਕਰਦੇ ਆ ਬਾਕੀ ਜ਼ਿਆਦਾ ਨਹੀਂ ਜੀ 2 ਕਰੋੜ ਜੇ ਕਿਸੇ ਨੇ ਹਾਂ ਜ਼ਿਆਦਾ ਵੀ ਕੋਈ ਨਹੀਂ ਜਿਸ ਤਰ੍ਹਾਂ ਦੀ ਜਗ੍ਹਾ ਔਰ ਰਜਿਸਟਰਡ ਏਰੀਆ ਦੇ ਵਿੱਚ ਹੈ ਨਾ ਕਲੋਨੀ ਦੇ ਵਿੱਚ ਮੋਗੇ ਦੇ ਸਟਾਰਟਿੰਗ ਤੇ ਜਾਨੀ ਕਿ ਇਹ ਏਰੀਆ ਕਿਹੜਾ ਪੈ ਜਾਂਦਾ ਇਹ ਜਲੰਧਰ ਰੋਡ ਤੇ ਹੈ ਜਲੰਧਰ ਰੋਡ ਤੇ ਠੀਕ ਹੈ ਜੀ ਔਰ ਨਾਲ ਹੀ ਇਹਨਾਂ ਨੇ ਆ ਸਟੋਰ ਦਿੱਤਾ ਉਹ ਸਾਹਮਣੇ ਸ਼ੈੱਡ ਬਣਾਇਆ ਜਿਹੜੀ ਮੈਂ ਗੱਡੀ ਦੀ ਗੱਲ ਕਰਦਾ ਸੀ ਵੀ ਘੁੰਮ ਕੇ ਘਰ ਦੇ ਉੱਤੋਂ ਦੀ ਆਉਂਦੀ ਹੈ ਹਾਂਜੀ ਹਾਂਜੀ ਉਹ ਇਸ ਤਰ੍ਹਾਂ ਆਉਂਦੀ ਹੈ ਠੀਕ ਹੈ ਜੀ ਔਰ ਨਾਲ ਆਪਣਾ ਇਹਨਾਂ ਨੇ ਸਟੋਰ ਬਣਾਇਆ ਕੋਈ ਚੀਜ਼ ਆਪਣੇ ਘਰਾਂ 'ਚ ਫਾਲਤੂ ਹੁੰਦੀ ਹੈ ਹਨਾ ਰੱਖਣ ਵਾਸਤੇ ਤਾਂ ਉਹ ਮਤਲਬ ਹਰ ਇੱਕ ਚੀਜ਼ ਦਾ ਹਿਸਾਬ ਕਿਤਾਬ ਦੇ ਨਾਲ ਹਨਾ ਮੇਨਟੇਨ ਰੱਖਣ ਵਾਸਤੇ ਉਹ ਬਣਾਈ ਹੈ ਸਾਰਾ ਕੁਝ ਠੀਕ ਹੈ ਜੀ ਇਹ ਦੇਖੋ ਪੂਰੀਆਂ ਸੈਲਫਾਂ ਸੁਲਫਾਂ ਪਾ ਕੇ ਹਾਂਜੀ ਘਰ ਨੂੰ ਬਣਾਇਆ
ਰਮਨ ਆਪਣੇ ਚੈਨਲ ਤੇ ਇਹ ਪਹਿਲੀ ਵੀਡੀਓ ਆ। ਅੱਛਾ ਜੀ। ਜਿਹੜੀ ਆਪਾਂ ਕਹਿ ਦਈਏ ਵੀ ਐਡੇ ਵੱਡੇ ਘਰ ਦੀ, ਇਸ ਤਰ੍ਹਾਂ ਦੇ ਮਹਿਲ ਦੀ। ਹਾਂਜੀ ਹਾਂਜੀ। ਔਰ ਇਹ ਸ਼ੈੱਡ ਵੀ ਬਣਾਇਆ ਤਾਂ ਘੱਟੋ ਘੱਟ 3-3.5 ਮਰਲਿਆਂ ਵਿੱਚ ਸ਼ੈੱਡ ਆ। ਓਕੇ। ਸ਼ੈੱਡ ਵੀਡੀਓ ਵਿੱਚ ਤਾਂ ਆਪਾਂ ਨੂੰ ਬਹੁਤ ਛੋਟਾ ਲੱਗ ਰਿਹਾ, ਛੋਟਾ ਲੱਗ ਰਿਹਾ। ਹਾਂਜੀ। ਪਰ ਜੱਜ ਕਰਨ ਵਾਲੇ ਕਰ ਸਕਦੇ ਆ ਵੀ ਇੱਕ ਕਾਰ ਦੀ ਦੂਰੀ ਕਿੰਨੀ ਆ ਤੇ ਕਾਰ ਦੇ ਪਿੱਛੇ ਵੀ ਆਪਾਂ ਦਿਖਾਵਾਂਗੇ ਵੀ। ਬਿਲਕੁਲ ਜੀ। ਜੋ ਵੀ ਆ ਆਪਣੇ ਜ਼ਿਮੀਦਾਰ ਭਾਈਚਾਰਿਆਂ ਦੇ ਮਤਲਬ ਸੰਦ ਵਗੈਰਾ, ਹਾਂਜੀ ਹਾਂਜੀ, ਟਰੈਕਟਰ ਵਗੈਰਾ ਜੋ ਮਤਲਬ ਖੜੇ ਕਰਨੇ ਜਾਂ ਗੱਡੀਆਂ ਜੇ ਗੱਡੀਆਂ ਥੱਲੇ ਲਾਉਣੀ, ਕਿੰਨੀਆਂ ਗੱਡੀਆਂ ਲੱਗ ਸਕਦੀਆਂ ਘੱਟ ਤੋਂ ਘੱਟ, 3 ਜਾਂ 5? ਇਹ 4 ਗੱਡੀਆਂ ਲੱਗ ਜਾਂਦੀਆਂ। 4 ਗੱਡੀਆਂ ਆਰਾਮ ਨਾਲ। ਹਾਂ ਆਰਾਮ ਤਰੀਆਂ ਲੱਗਦੀਆਂ। ਠੀਕ ਹੈ। ਕੱਲੇ ਸ਼ੈੱਡ ਥੱਲੇ ਹੋਰ ਕੰਧ ਦੇ ਪਰਲੇ ਪਾਸੇ ਵੀ ਰੋਡ ਬਣਿਆ ਹੋਇਆ, ਤਾਂ ਹੀ ਜਿਹੜਾ ਸ਼ੈੱਡ ਆ ਉਹ ਬਾਹਰਲੇ ਪਾਸੇ ਨੂੰ ਵਧਿਆ ਹੋਇਆ। ਠੀਕ ਹੈ ਜੀ। ਦੇਖੋ ਅੱਜ ਕੱਲ ਦੇ ਸਮੇਂ ਦੇ ਵਿੱਚ ਇੰਨੀ ਜਗ੍ਹਾ ਘਰ ਦੇ ਆਸੇ ਪਾਸੇ ਨਹੀਂ ਕੋਈ ਛੱਡਦਾ। ਬਿਲਕੁਲ ਜੀ ਬਿਲਕੁਲ। ਅੱਗੇ ਜਦੋਂ ਬਾਪੂ ਨੇ ਘਰ ਬਣਾਉਣ ਲੱਗਿਆ ਤਾਂ ਕਹਿੰਦਾ ਮੈਨੂੰ ਕੁਝ ਸੱਜਣ ਪੁੱਛਣ ਲੱਗ ਗਏ, ਕਹਿੰਦਾ ਵੀ MLA ਦੀ ਚੋਣਾਂ 'ਚ ਖੜੇ ਹੋਣਾ ਬਾਪੂ? ਕਹਿੰਦਾ ਨਹੀਂ ਯਾਰ, MLA ਦੀ ਚੋਣਾਂ 'ਚ ਤਾਂ ਨਹੀਂ ਖੜੇ ਹੋਣਾ, ਬਟ ਕਹਿੰਦਾ ਵੀ ਮੇਰੇ ਖੁਦ ਦੀ ਰੀਝ ਆ, ਰੀਝ ਆ ਵੀ ਮੈਂ ਇਸ ਤਰ੍ਹਾਂ ਦਾ ਘਰ ਬਣਾਉਣਾ। ਹਾਂਜੀ ਤਾਂ ਉਹਨਾਂ ਨੇ ਬਣਾਇਆ ਤੇ ਬੰਦੇ ਨੂੰ ਜੇ ਪਰਮਾਤਮਾ ਕਿਰਪਾ ਕਰਦਾ ਤਾਂ ਉਹ ਰੀਝ ਪੂਰੀ ਕਰ ਵੀ ਲੈਂਦੀ। ਬਿਲਕੁਲ ਜੀ, ਪੂਰੀ ਹੁੰਦੀ ਹੈ। ਤੇ ਪੈਸਾ ਵੀ ਅਮਨ ਕੋਈ ਲਾ ਸਕਦਾ? ਹਾਂਜੀ, ਪੈਸਾ ਕੋਈ ਕੋਈ ਲਾ ਸਕਦਾ, ਇਹਨਾਂ ਨੇ ਦੇਖੋ ਰੀਝ ਕਰ ਕਿੰਨਾ ਪੈਸਾ ਲਾਇਆ। ਬਿਲਕੁਲ ਜੀ। ਜੇ ਕਿਰਪਾ ਪੈਸੇ ਦੀ ਪਰਮਾਤਮਾ ਕਰਦਾ ਤਾਂ ਉਹਨੂੰ ਜਿਗਰਾ ਵੀ ਉਹੀ ਦਿੰਦਾ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਹਰ ਕੋਈ ਇੰਨਾ ਨਹੀਂ, ਪਰ ਜਿਹੜੇ ਬੰਦਿਆਂ ਨੇ ਸੁਪਨੇ ਸੋਚੇ ਹੁੰਦੇ ਉਹ ਪੂਰਾ ਕਰਨ ਵਾਸਤੇ ਇਹ ਸੋਲਰ ਵੀ ਲਾਇਆ ਹੋਇਆ। ਹਾਂਜੀ, ਸੋਲਰ ਸਿਸਟਮ ਵੀ ਲੱਗਿਆ ਹੋਇਆ। ਠੀਕ ਹੈ ਜੀ। ਸੋਇਆ ਘਰ ਦਾ ਪੂਰਾ ਵਿਊ, ਇਹ ਬਾਪੂ ਜੀ ਦੇ ਖੜੀਆਂ ਇਹ ਰਿਕਸ਼ਾ ਜਿਹੜੀਆਂ ਹੁਣ ਇਹਨਾਂ ਨੇ ਉਹ ਵੀ ਸੇਲ ਕਰਨੀਆਂ। ਔਰ ਬਾਪੂ ਜੀ ਦੇ ਨਾਲ ਨਾਲ ਹੋਰ ਵੀ ਮੋਗੇ ਸ਼ਹਿਰ ਦੇ ਵਿੱਚ ਪ੍ਰੋਪਰਟੀ ਪਈ ਹੈ। ਇਹਦੇ ਨਾਲ ਨਾਲ ਅਮਨ ਆਪਾਂ ਗੱਲ ਕਰਦੇ ਸੀਗੇ, ਇਸ ਪ੍ਰੋਪਰਟੀ ਦੇ ਨਾਲ ਬਾਪੂ ਜੀ ਦੀ ਹੋਰ ਵੀ ਪ੍ਰੋਪਰਟੀ ਜਿਹੜੀ ਹੈ ਮੋਗੇ ਸ਼ਹਿਰ 'ਚ ਪਈ ਆ, ਔਰ ਉਹ ਵੀ ਬਾਪੂ ਜੀ ਨੇ ਸੇਲ ਕਰਨੀ ਆ। 2 ਘਰਾਂ ਦੀਆਂ ਵੀਡੀਓ ਵੀ ਪਹਿਲਾਂ ਆਪਾਂ ਪਾਈਆਂ ਸੀ, ਔਰ ਪਹਿਲਾਂ ਵੀ ਜ਼ਿਕਰ ਕੀਤਾ ਸੀ ਆਪਾਂ ਵੀ ਬਾਪੂ ਜੀ ਦਾ ਜਿਹੜਾ ਘਰ ਆ ਉਹ ਵੀ ਉਹਨਾਂ ਨੇ ਸੇਲ ਕਰਨਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹ ਸੀਗਾ ਬਾਪੂ ਜੀ ਦਾ ਘਰ, ਪਰ ਇਹ ਬਾਹਰਲੀ ਸਾਈਡ ਤੋਂ ਜਿਹੜਾ ਦ੍ਰਿਸ਼ ਆ ਉਹ ਦਿਖਾਉਂਦੇ ਆਪਾਂ ਦਰਸ਼ਕਾਂ ਨੂੰ। ਔਰ ਨਾਲ ਨਾਲ ਇਹਨਾਂ ਨੇ ਪੈਟ ਐਨੀਮਲਸ ਵਾਸਤੇ ਬਣਾਇਆ ਹੋਇਆ ਘਰ। ਹਾਂਜੀ, ਇਹਨਾਂ ਦਾ ਬਾਪੂਆਂ ਦਾ ਖੁਦ ਦਾ ਹੀ ਬਣਾਇਆ ਹੋਇਆ? ਨਹੀਂ, ਜਿਹੜੇ ਮਤਲਬ ਅੱਛਾ ਜਿਹੜੇ ਲੋਬੀ ਵਿੱਚ ਰਹਿੰਦੇ ਬਾਹਰ ਦੀਆਂ ਸਰਦੀਆਂ ਤੋਂ ਹਾਂਜੀ ਹਾਂ ਬਚਾਉਣ ਵਾਸਤੇ। ਅੱਛਾ ਅੱਛਾ, ਉਹਨਾਂ ਨੂੰ। ਠੀਕ ਹੈ ਜੀ। ਮਤਲਬ ਇਹ ਪੈਟਸ ਨੂੰ ਵੀ ਪਿਆਰ ਕਰਦੇ? ਬਿਲਕੁਲ। ਠੀਕ ਹੈ ਜੀ। ਧਰਤੀ ਨਾਲ ਜੁੜੇ ਰਹਿਣ ਵਾਲੇ ਬੰਦੇ, ਧਰਤੀ ਨਾਲ ਜੁੜੇ ਰਹਿਣ ਵਾਲੇ। ਠੀਕ ਹੈ ਜੀ। ਔਰ ਇਹ ਗਰੀਬਾਂ ਦੀ ਮਦਦ ਕਰਨ ਵਾਲੇ, ਐਨੀਮਲਸ ਨੂੰ ਪਿਆਰ ਕਰਨ ਵਾਲੇ ਇਨਸਾਨ ਦੇਖੋ ਜੀ, ਅੱਜ ਕੱਲ ਦੇ ਟਾਈਮ ਵਿੱਚ ਬਹੁਤ ਘੱਟ ਮਿਲਦੇ ਆ। ਬਿਲਕੁਲ ਜੀ ਬਿਲਕੁਲ। ਔਰ ਜੋ ਬੰਦਾ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਹਾਂਜੀ, ਉਹ ਕੁਦਰਤ ਦੀ ਬਣਾਈ ਹੋਈ ਹਰ ਚੀਜ਼ ਨੂੰ ਪਿਆਰ ਕਰਨਾ। ਬਿਲਕੁਲ ਜੀ ਬਿਲਕੁਲ ਬਿਲਕੁਲ, ਲੱਗ ਵੀ ਰਿਹਾ ਜੀ ਬਾਪਿਆਂ ਤੋਂ। ਸੋ ਇਸ ਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਔਰ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ, ਬਾਪੂ ਜੀ ਦਾ ਘਰ ਕਿਸ ਤਰ੍ਹਾਂ ਦਾ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।